ਕਰਿਆ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਰਜਿੰਦਰ ਅਗਰਵਾਲ ਜੀ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਗੁਰਦਾਸਪੁਰ ਜੀ ਦਾ ਤਹਿ ਦਿਲੋਂ ਜੀ ਆਖਦੀ ਹਾਂ ਧੰਨਵਾਦ ਕਰਦੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਨਾਲ ਇਹ ਲੀਗਲ ਸਰਵਿਸਿਸ ਅਥਾਰਿਟੀ ਗੁਰਦਾਸਪੁਰ ਵੱਲੋਂ ਡਰੱਗ ਅਡਿਕਸ਼ਨ ਦੇ ਅਗੇਂਸਟ ਜਿਹੜਾ ਡੈਮੇਜ ਟੂ ਮੈਨਕਾਈਂਡ ਨਸ਼ੇ ਦਾ ਮਨੁੱਖਤਾ ਨੂੰ ਕੀ ਨਸ਼ਾ ਜਿਹੜਾ ਤਬਾਹੀ ਕਰ ਰਿਹਾ ਮਨੁੱਖਤਾ ਦੀ ਉਸ ਬਾਰੇ ਇੱਕ ਜਾਗਰੂਕਤਾ ਅਭਿਆਨ ਚਲਾਇਆ ਜਾ ਰਿਹਾ ਤੇ ਇਸਦੇ ਤਹਿਤ ਹੀ ਅੱਜ ਇਸ ਸਥਾਨ ਤੇ ਸਾਹਮਣੇ ਲਗਾਇਆ ਜਾ ਰਿਹਾ ਉਹ ਸਟਾਫ ਅਤੇ ਆਪਣੇ ਬੱਚਿਆਂ ਵੱਲੋਂ ਇੱਕ ਨੀਅਤ ਵੀ ਉਸ ਨੂੰ ਦਾ ਆਪਣੇ ਸਕੂਲ ਪਹੁੰਚਣ ਤੇ ਬਹੁਤ ਹੀ ਨਿੱਘਾ ਸਵਾਗਤ ਕਰਦੀ ਹਾਂ ਥੈਂਕ ਯੂ ਵੈਰੀ ਮਚ ਮਾਨਯੋਗ ਜ਼ਿਲ੍ਹਾ ਦੇ ਸੈਸ਼ਨ ਜੱਜ ਸ੍ਰੀ ਰਜਿੰਦਰ ਅਗਰਵਾਲ ਜੀ SSP ਪਟਾਲਾ ਸਹਿਲ ਮੀਰ ਕਾਸਮ ਜੀ IPS ਮੈਡਮ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਦੇ ਸਕੱਤਰ ਮੈਡਮ ਰਮਨੀਤ ਜੀ ਆਲੂਵਾਲੀਆ ਸਾਹਿਬ ਹਰਪ੍ਰੀਤ ਸਾਹਿਬ ਮੈਡਮ ਰਵਿੰਦਰ ਜੀ ਧਾਲੀਵਾਲ ਜੀ ਪ੍ਰਿੰਸੀਪਲ ਸਰਦਾਰ ਬਲਵਿੰਦਰ ਸਿੰਘ ਜੀ PNO ਇਸ ਬਲਾਕ ਦੇ ਪ੍ਰਿੰਸੀਪਲ ਸਾਹਿਬ ਮੈਡਮ ਪਰਮਿੰਦਰ ਪਿਆਰੇ ਬੱਚੇ ਅਧਿਆਪਕ ਸਾਹਿਬਾਨ ਅੱਜ ਦੀ ਇਹ ਸ਼ੁਰੂਆਤ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਵੱਲੋਂ ਮਾਨਯੋਗ ਜ਼ਿਲ੍ਹਾ ਦੇ ਸੈਸ਼ਨ ਜੱਜ ਜੀ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ ਬੜਾ ਭੱਖਦਾ ਤੇ ਅਣਸੁਲਝਿਆ ਮਸਲਾ ਬੜੀ ਖੁਸ਼ੀ ਹੋ ਰਹੀ ਹੈ ਜਿਹੜਾ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਵੱਲੋਂ ਅੰਡਰ ਦ ਚੇਅਰਮੈਨਸ਼ਿਪ ਆਫ ਵਰਦੀ ਡਿਸਟ੍ਰਿਕਟ ਸੈਸ਼ਨ ਜੱਜ ਅੱਜ ਇੱਥੇ ਇੱਕ ਅਵੇਅਰਨੈਸ ਸੈਮੀਨਾਰ ਕਰਾਇਆ ਗਿਆ ਸਕੂਲ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਵਿੱਚ ਤਾਂ ਜਿਹਦੇ ਵਿੱਚ 8ਵੀਂ 9ਵੀਂ 10ਵੀਂ 11ਵੀਂ 12ਵੀਂ ਜਮਾਤ ਦੇ ਬੱਚਿਆਂ ਨੇ ਉਹਨਾਂ ਦੀ ਸ਼ਮੂਲੀਅਤ ਸੀਗੀ ਤਾਂ ਉਹਨਾਂ ਨੂੰ ਅਸੀਂ ਜਾਗਰਿਤ ਕਰਾਇਆ ਜਿਹੜਾ ਨਸ਼ੇ ਦੀ ਲਾਲਚ ਹੈ ਤਾਂ ਉਸ ਤੋਂ ਕਿਵੇਂ ਦੂਰ ਰਿਹਾ ਜਾ ਸਕਦਾ ਹੈ ਤਾਂ ਕਾਨੂੰਨ ਦੇ ਵਿੱਚ ਕਿਹੜੇ ਪ੍ਰੋਵੀਜ਼ਨਸ ਹੈ ਉਹਦੇ ਇਹ ਸਾਰੀ ਚੀਜ਼ੇ ਉਹਨਾਂ ਨੂੰ ਅੱਜ ਦੱਸੀ ਇਹਦੇ ਵਿੱਚ ਜਿਵੇਂ ਇਹਨਾਂ ਨੂੰ ਸਮਝਾਇਆ ਬੱਚਿਆਂ ਨੂੰ ਕਿ ਕਿਵੇਂ ਕੋਈ ਇਹਨਾਂ ਦਾ ਕੋਈ ਯਾਰ ਦੋਸਤ ਹੈਗਾ ਕੋਈ ਵਾਕਫਕਾਰ ਯੂਜੁਅਲੀ ਸ਼ੁਰੂ ਦੇ ਵਿੱਚ ਕਿ ਨਸ਼ਾ ਤੁਸੀਂ ਲੈ ਲਓ ਥੋੜ੍ਹਾ ਜਿਹਾ ਲੈ ਲਓ ਚੰਗੀ ਚੀਜ਼ ਹੁੰਦੀ ਹੈ ਤਾਂ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਉਹ ਨਸ਼ੇ ਦੇ ਦਲਦਲ ਦੇ ਵਿੱਚ ਫਸ ਜਾਂਦੇ ਹੈ ਤਾਂ ਉਹਦੀ ਤਾਕੀਦ ਕੀਤੀ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ ਤੁਸੀਂ ਆਪ ਇਸ ਬਾਰੇ ਕੌਨਸ਼ੀਅਸ ਰਹੋ ਇਸ ਤੋਂ ਇਲਾਵਾ ਈਵਨ ਪੰਜਾਬ ਗਵਰਨਮੈਂਟ ਵੱਲੋਂ ਜਾਂ ANTF ਐਂਟੀ ਨਾਰਕੋਟਿਕ ਟਾਸਕ ਫੋਰਸ ਜਿਹੜਾ ਪੰਜਾਬ ਪੁਲਿਸ ਦਾ ਹੈ ਤਾਂ ਜਿਹੜਾ ਇੱਕ ਹੈਲਪਲਾਈਨ ਨੰਬਰ ਇਸ਼ੂ ਹੋਇਆ ਹੈ ਉਹਦੀ ਵੀ ਅਸੀਂ ਸੂਚਨਾ ਦਿੱਤੀ ਸੋ ਦੈਟ ਕਿਸੇ ਬੰਦੇ ਦੇ ਬਾਰੇ ਉਹ ਨੰਬਰ ਅਸੀਂ ਇੱਥੇ ਸ਼ੇਅਰ ਵੀ ਕਰ ਲਿਆ ਕਿ ਜੇ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਹੁੰਦੀ ਹੈ ਤੁਹਾਡੇ ਕੋਲ ਤਾਂ ਤੁਸੀਂ ਅਨੋਨਿਮਸ ਹੋ ਕੇ ਉਸ ਨੰਬਰ 'ਤੇ ਸੂਚਨਾ ਦੇ ਸਕਦੇ ਹੋ ਫਿਰ ਉਹ ਕੰਸਰਨ ਜਿਹੜਾ ਪੁਲਿਸ ਡਿਸਟ੍ਰਿਕਟ ਹੁੰਦਾ ਹੈ ਉਹਨਾਂ ਨੂੰ ਰੂਟੀਨ ਹੋ ਜਾਂਦੀ ਇਨਫੋਰਮੇਸ਼ਨ ਉਹ ਦੇ ਵੈਰੀਫਾਈਡ ਜਿੱਥੇ ਫਿਰ ਕਾਰਵਾਈ ਕਰਨੀ ਬਣਦੀ ਹੈ ਤਾਂ ਉੱਥੇ ਪੰਜਾਬ ਪੁਲਿਸ ਕਾਰਵਾਈ ਕਰਦੀ ਹੈ ਨਸ਼ਾ ਵੇਚਣ ਵਾਲਾ ਇਹਦੇ ਵਿੱਚ ਬੜਾ ਕਲੀਅਰ ਜਿਹਾ ਮੈਸੇਜ ਹੈ ਕਿ ਦਿਸ ਇਜ਼ ਅਨਐਕਸੈਪਟੇਬਲ ਇਹਦੇ ਕਰਕੇ ਸਮਾਜ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਖਰਾਬੀਆਂ ਹੋ ਰਹੀਆਂ ਤਾਂ ਜਿਹੜਾ ਇਸ ਕੰਮ ਦੇ ਵਿੱਚ ਹੈਗੇ ਨੇ ਮੁਲਵਿਸ ਉਹਨਾਂ ਦੇ ਉੱਤੇ ਸਖ਼ਤ ਕਾਰਵਾਈ ਹੋ ਗਈ ਇਨਫੈਕਟ ਇੰਟਰਸਟਿੰਗਲੀ ਅਸੀਂ ਨਾ ਸਿਰਫ ਪਰਚੇ ਦਰਜ ਕਰ ਰਹੇ ਗ੍ਰਿਫਤਾਰੀਆਂ ਨਹੀਂ ਕਰ ਰਹੇ ਬਲਕਿ ਇਹਨਾਂ ਦੀ ਜਿਹੜੀ ਪ੍ਰੋਪਰਟੀਜ਼ ਹੈ ਉਹ ਵੀ ਅਸੀਂ ਫਰੀਜ਼ ਕਰ ਰਹੇ ਨੇ ਬਟਾਲਾ ਪੁਲਿਸ ਨੇ ਆਲਰੇਡੀ ਅਰਾਊਂਡ 30 ਕੇਸਿਸ ਹੈਵ ਬੀਨ ਸੈਂਟ ਟੂ ਕੰਪੀਟੈਂਟ ਅਥਾਰਟੀ ਇਨ ਦਿੱਲੀ ਇੱਥੇ ਜਿਹੜੇ ਕਮਰਸ਼ਲ ਕੇਸਿਸ ਦੇ ਵਿੱਚ ਨਸ਼ਾ ਤਸਕਰ ਮੁਲਵਿਸ ਹੈਗੇ ਨੇ ਉਹਨਾਂ ਦੀ ਪ੍ਰੋਪਰਟੀਜ਼ ਵੀ ਜ਼ਬਤ ਕਰ ਰਹੇ ਨੇ
ਫਿਰ ਗਾਂ ਜਾ ਕੇ ਉਹਨਾਂ ਦਾ ਪ੍ਰੋਪਰ ਫੂਡ ਫੀਚਰ ਵੀ ਹੋਊਗਾ, ਆਪਸ਼ਨ ਵੀ ਹੋਊਗਾ, ਤਾਂ ਇਸ ਚੀਜ਼ 'ਚ ਕੁਛ ਮਿਲਣਾ ਨਹੀਂ ਹੈ, ਸਗੋਂ ਇਹ ਉਹਨਾਂ ਦੀ ਆਪਦੀ ਵੀ ਆਪਦੀ ਬਰਬਾਦੀ ਹੈ। ਉਹਦੇ ਵਿੱਚ ਐਫਰਟਸ ਚੱਲ ਰਹੇ ਨੇ, ਦੋ ਉਹਦੇ ਵਿੱਚ ਮੁਲਜ਼ਮ ਅਰੈਸਟ ਹੋ ਗਏ ਨੇ, ਦੋ ਰਹਿੰਦੇ ਆ, ਉਹਦੇ ਵਿੱਚ ਐਫਰਟਸ ਚੱਲ ਰਹੇ ਨੇ, ਉਹ ਵੀ ਜਲਦੀ ਗ੍ਰਿਫਤਾਰ ਹੋਣ। ਪੰਜਾਬ ਸਟੇਟ ਲੀਗਲ ਸਰਵਿਸ ਅਥਾਰਟੀ ਦੇ ਐਗਜ਼ੀਕਟਿਵ ਚੇਅਰਮੈਨ ਆਨਰੇਬਲ ਮਿਸਟਰ ਜਸਟਿਸ ਗੁਰਮੀਤ ਸਿੰਘ ਸੰਧਾਵਾਲੀਆ ਜੀ ਨੇ ਫੈਸਲਾ ਲਿਆ ਹੈ ਕਿ ਲੀਗਲ ਸਰਵਿਸ ਅਥਾਰਟੀ ਵੱਲੋਂ ਇੱਕ ਕੰਪੇਨ ਡਰੱਗ ਐਡਿਕਸ਼ਨ ਡੈਮੇਜ ਟੂ ਮੈਨਕਾਈਂਡ ਚਲਾਇਆ ਜਾਵੇ। ਇਹ ਤਕਰੀਬਨ 2 ਮਹੀਨੇ ਦਾ ਪ੍ਰੋਗਰਾਮ ਹੈ ਜਿਸ ਦੇ ਤਹਿਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਲੀਗਲ ਸਰਵਿਸ ਅਥਾਰਟੀਜ਼ ਅਲੱਗ ਅਲੱਗ ਸਕੂਲਾਂ ਦੇ ਵਿੱਚ ਜਾਂ ਹੋਰ ਪਬਲਿਕ ਪਲੇਸਿਸ ਦੇ ਵਿੱਚ ਸੈਮੀਨਾਰ ਕਰਕੇ ਲੋਕਾਂ ਨੂੰ ਨਸ਼ਿਆਂ ਦੇ ਜਿਹੜੇ ਦੁਸ਼ਪ੍ਰਭਾਵ ਹਨ ਉਹਨਾਂ ਬਾਰੇ ਜਾਗਰਤ ਕਰ ਰਹੇ ਹਨ ਤਾਂ ਕਿ ਲੋਕਾਂ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ, ਉਹਨਾਂ ਨੂੰ ਸੁਚੇਤ ਕੀਤਾ ਜਾ ਸਕੇ। ਅਸੀਂ ਉਹਨਾਂ ਨੂੰ ਸੰਦੇਸ਼ ਦਿੰਦੇ ਹਾਂ ਕਿ ਜਿਹੜਾ ਨਸ਼ਾ ਵੇਚਣਾ ਬੜਾ ਮਾੜਾ ਕੰਮ ਹੈ, ਨਸ਼ੇ ਦੀ ਕਮਾਈ 'ਤੇ ਨਿਰਭਰ ਨਹੀਂ ਕਰਨਾ ਚਾਹੀਦਾ ਉਹਨਾਂ ਨੂੰ, ਬੜੀ ਮਾੜੀ ਗੱਲ ਹੈ। ਜਿਹੜੇ ਲੋਕ ਨਸ਼ੇ ਦਾ ਕੰਮ ਕਰਦੇ ਹਨ ਉਹ ਆਪਣੇ ਜਿਹੜੇ ਐਸੈਟਸ ਬਣਾਉਣ ਲਈ ਪੰਜਾਬ ਦਾ ਪੰਜਾਬੀਅਤ ਦਾ ਘਾਣ ਕਰ ਰਹੇ ਹਨ, ਸਾਡੀ ਜਵਾਨ ਪੀੜ੍ਹੀ ਦਾ ਉਹ ਬੇੜਾ ਗਰਕ ਕਰ ਰਹੇ ਹਨ। ਕਦੇ ਕਿਸੇ ਦਾ ਨੁਕਸਾਨ ਕਰਕੇ ਕੋਈ ਬੰਦਾ ਜ਼ਿੰਦਗੀ 'ਚ ਤਰੱਕੀ ਨਹੀਂ ਕਰ ਸਕਦਾ। ਉਹਨਾਂ ਨੂੰ ਚਾਹੀਦਾ ਕਿ ਉਹ ਨਸ਼ੇ ਦੇ ਜਿਹੜੇ ਹੈ ਵਪਾਰ ਤੋਂ ਦੂਰ ਰਹਿਣ ਤਾਂ ਕਿ ਜਿਹੜਾ ਪੰਜਾਬ ਸਾਡਾ ਸਹੀ ਦਿਸ਼ਾ 'ਚ ਚੱਲ ਸਕੇ। ਇਹ ਚੱਲਦਾ ਹੀ ਰਹੇਗਾ ਕਿਉਂਕਿ ਕਾਨੂੰਨ ਦੇ ਵਿੱਚ ਵੈਸੇ ਵੀ ਪ੍ਰੋਵੀਜ਼ਨ ਹਨ, ਜੇ ਕੋਈ ਬੰਦਾ ਅਡਿਕਟ ਹੈ, ਜੇ ਉਹਦੇ ਕੋਲੋਂ ਕੋਈ ਥੋੜ੍ਹਾ ਬਹੁਤ ਨਸ਼ਾ ਫੜਿਆ ਜਾਂਦਾ ਜੋ ਉਹਨੇ ਪਰਸਨਲ ਕੰਜਮਪਸ਼ਨ ਲਈ ਰੱਖਿਆ ਹੈ, ਜੇ ਉਹ ਕੋਰਟ ਵਿੱਚ ਆ ਕੇ ਅਰਜ਼ੀ ਦਿੰਦਾ ਕਿ ਮੈਂ ਡੀਡਿਕਟ ਹੋਣਾ ਚਾਹੁੰਦਾ, ਮੈਂ ਨਸ਼ਾ ਛੱਡਣਾ ਚਾਹੁੰਦਾ, ਤਾਂ ਅਸੀਂ ਉਹਨੂੰ ਡੀਡਿਕਸ਼ਨ ਸੈਂਟਰ 'ਚ ਭੇਜ ਦਿੰਦੇ ਹਾਂ ਅਤੇ ਉਹਨੂੰ ਡੀਡਿਕਸ਼ਨ ਕੋਰਸ ਕਰਾ ਕੇ ਜਿਹੜਾ ਉਹ ਮੁਕੱਦਮਾ ਉਸ ਤੋਂ ਫਰਕ ਕਰਦਾ। ਇਹ ਸਾਡਾ ਰੈਗੂਲਰ ਹੋ।